अज बनाया भाई ने साग ने वधिया गल फेक है सॉस बन चली सॉस बन गई हरगुण किथे चलिया मेरा शिंदा किथे चलिया आड़ जति हां मैं नवी ले ये शास्त्री नगर शास्त्री नगर अगे मैनू कहिंदी तुहाडा बाबा शास्त्री नगर का मेला कदों मुक्कना वा तुसीं ते शास्त्री नगर ही लाई सारे व्लॉगां च ओ कहण डई चलो जी हुण चलने आ किरण दीदी वल वेलकम सत श्रीकाल स्वागत है तुहाडा आज दे नवें ब्लॉग दे विच ते अज किरण दीदी हुण नाले गिफ्ट देवांगे जिहड़ा सूट लैंदा ओह देवांगे नाले खरोट ही उदन दे पए ही ओह मैं कह दे आईए भी मौसम नाले वधिया होया वा एक रील है जी बहुत वधिया इंस्टाग्राम से आप जी अपलोड करनी मैं शूट जी कर ली है कंटेंट जहाँ बनाया बड़ा वधिया करके तो सारे जने जाके जरूर यार चैक करे बहुत वधिया बनाई है रील हेलो यार गन्नू पाता आप मोटा सूट छोने बाबू चलो बेल्ट ला लो संदीप आ वाले गाने ते रील बनाई है बड़ा वधिया गाना आ रील मतलब गाना चल लें दे सड़क लगी है चौड़ी होना हसनी पुल रुखी ना वट दते सड़क लगी मैं चौड़ी होना इधर सारी सड़क जी इन्होंने बना देनी चौड़ी कर देनी वधिया कर देना वधिया मैं यार हो जाए चौड़ी क्योंकि बाजार हूँ इधरों बड़ा वगन लग पाया वा रस्ता बहुत वगदा है पहुँच गए हैं दीदी होना के पिंड गड्डी बारे लाई सेठ होना ने इन्नी जगह अंदर ही दस गड्डी बहर खिलारी है कमाल हो गई शेड थले इन खिला रहे यार शेड इन्होंने पाया माड़ा कि इन तरपा जी इन कले खिला रहा चुकता इतों इन्होंने लाया कूलर वह भी चुकता बड़े वधिया पाई कमीज जी मैं कमीज जी बड़ी वधिया पाई गुलाबी रंग भी गुलाबी छत चल चंगी चिट्टी कर दिती झूमर भी वेख लो गुलाबी आख लो सोफे का कवर जो गुलाबी टेबल का कवर चादर भी गुलाबी हर एक चीज गुलाबी गुलाबी कर छड़ी बहुती टाइम पीस आया कि शानदार हो आई वाह बहुत सोहना यार बहुत सोहना हाल मैं शैल लैंती तरजोगी फट फटे मैं एडी दूरों शैल लैके आया तरजोगी तो मैंने गल कर दी मैंने गल कर दी भांत भांत दियाँ बिचो कोई कोई यार बिचो खराब निकल आता वैसे तो सारे ठीक ही है पर बिचो कोई कोई 300 रुपया 300 पिछली रही 300 लिया जो तुम मंगवाए 2 किलो मंगवाए पिछली रही बहुता टाइम नहीं यार तुहानू पता है इन्हां दे कोई बार बूर कोई सिस्टम होगा ही यार ये भी तरते गई है सुती रहिंदी मैंने लगा खड़ी अज फिर रुखी चाह होगी आ लै भी
ਸਮਗਰੀ ਬੜੀ ਆ ਗਈ ਹੈ ਆ ਮੇਰੀ ਫੇਵਰੇਟ ਮੱਠੀ ਆ ਫੇਵਰੇਟ ਕੀ ਮੈਂ ਕਰਦਾ ਹਾਂ ਹਰ ਗਨੋਟ ਖਲੋਤੀ ਆ ਕਿਰਨ ਕਿਦਾਂ ਦੀ ਬਣੀ ਜਿੰਦਾ ਪਹਾੜੀ ਗਰੀ ਪੁਲਿਸ ਵਾਲੇ ਹੁੰਦੇ ਉਦਾਂ ਦੀ ਉਹ ਇਦਾਂ ਦੀ ਵਰਦੀ ਉਹਨਾਂ ਦੀ ਉਧਰ हां चाह पियो चाह मैं पीली चाह केड़े फूल ये की है कुत्ता कौन बुलाए ने इदे नाल दा यो नहीं ओ निक्का जा वधिया वे सोना ओ उठो लंदा या भी अभी उठो लंदा 200 दा लंदा यो तू आ गया फूल लंदे ये किथे लगने आस दी फूल अच्छा कंधना लग जाते हां जी ये के टेंट दे पुत टेंट दे गया पड़दी रही मम्मी तो इनो हो वे ओना साला कर लिया ने पीलियां ओ चिट्टी नहीं ए जीव पुत अब हर गुणो करन ले गया हर गुणो आते पर खुलियां वा चलो एक करी पा दे ओदा मड़ियां जी बाहर सामला गया ही चल चूड़ियां तो सोनियां हां लई दियां हुन हां ओए ओए लगया नहीं पर्पल कलर लास एक दिन लगती बड़ा पर्पल जामनी कलर हां जामनी नहीं ठीक है जे मतलब निगाह मतलब घट वा बहु लाया कर के दस आओ अं शोशे बाजी वास्ते थोड़ी लानी है निगाह जो बंदे की घट तो बंद लानी चाहिए है वाइन नहीं अज बनाया भाई उन्हें साग नहीं वधिया गल फेक है सोस बनी चिली सोस बन गई नहीं कोई गल नहीं चलो खान च तो स्वाद है ना बस ठीक है दे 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 ये क्या ना मजाक डरना आह क्या डरना नहीं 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 � ਨਾਲ ਸੇਮੀਆਂ ਦੇ ਹਰ ਕੋਈ ਸਾਡੀ ਖੇਡਣ ਲਈ ਤਾਨੀ ਤੇ ਬਹੁਤ ਕਰਦੀ ਨੇ ਇਹ ਲੈ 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 ਹੁਣ ਗਿੱਧਾ ਵੇ ਮੈਂ ਪਾਵਾਂ ਗਿੱਧਾ ਗਿੱਧਾ ਪਾਓ ਪੂੜੀਓ ਗੁੱਸੇ ਨਹੀਂ ਦਿੱਤੀ ਅਜੇ ਲੱਗ ਗਿਆ ਤੂੰ ਹੀ ਭਾਈ ਜਨ ਪਾਣੀ ਪੂਣੀ ਮੈਂ ਫੜਾ ਕੇ ਪੀ ਲਿਆ ਜਿਹੀ ਦਾਦੀ ਬੋਦੀ ਇਕੱਲੀਆਂ ਹੀ ਹੋਵੇ ਮੈਂ ਤੇ ਉੱਥੋਂ ਜਿੱਦਾਂ ਲੱਗਾ ਮੈਨੂੰ ਵਰਤਣਾ ਮੈਂ ਆ ਲੈ ਰੋਟੀ ਤੇ ਨਹੀਂ चीज बहुत सोहनी है डबल पॉकेट लगी हुई दीदी लिया गिफ्ट जम्मू कश्मीर तो ठीक है सोना वेख ला खोल के वेख ला एक बारी ये भी जी तू भाजी ने कमीज नहीं ली संदीप हाँ जी भाजी ने कमीज नहीं ली ओ मतलब ये मैचिंग करता है वे ला की करती फिर जी बहुते पखंड कर दी मूं ना इन्हें भी लिया मतलब संदीप ने भी लिया एक ये मीनू दी इन्हें पसंद किया है आ पग नहीं भी लिया नाल लला ਕਿਹਦੇ ਕਹਿੰਦੇ ਹੈ ਹਾਂ ਨਹੀਂ ਕਰਮ ਲਿਆਂਦਾ ਹਾਂ
ਨਹੀਂ ਪਰ ਵਧੀਆ ਸੀ ਨਾ, ਸਸਤੇ ਮਿਲ ਗਿਆ ਆਪਾਂ ਨੂੰ ਇੱਥੇ ਆਪਣਾ ਜਨਰਲ ਜਿਹਾ ਰੇਟ ਸੀਗਾ। ਇਹ ਨਹੀਂ ਹੁਣ ਚਿੱਤਾ ਚੁੱਤਾ ਉਹ 4,000 ਦਾ ਕਿ ਨਹੀਂ 3-4 ਹਜ਼ਾਰ ਦਾ ਹੋਣਾ। ਆਹ ਦੁਪੱਟਾ ਆ ਰਾਜਸਥਾਨੀ ਲੱਗਦਾ ਜਿੱਦਾਂ ਹੈ ਨਾ ਸੋਹਣਾ। ਉਹਦੇ ਸਿਰ ਤੇ ਦੇ ਸੋਹਣਾ ਲੱਗਾ ਉਦਾਂ। ਚੰਕਲ ਦਾ ਆ ਗਿਆ ਭਾਈ ਫੋਨ ਬੂਟੇ ਬੂਟੇ ਕੀ ਹਾਲ ਹੈ ਚਪੇੜ ਮਾਰ ਕੇ ਕੜਲ ਪਾ ਦੂੰਗਾ ਜੀ ਤੇਰੇ ਵਰਗੇ ਭਾਜੀ ਦੇ ਵੈਸਲੀਨ ਮਲ ਤੇ ਲੱਗੇ ਹੁੰਦੇ ਸੀ ਵੀ ਭਾਜੀ ਦੇ ਵੈਸਲੀਨ ਮਲ ਤੋਂ ਦਵਾ ਦਵ ਭਾਜੀ ਨੇ ਕਬੱਡੀ ਖੇਡਣੀ ਹੈ। ਤੂੰ ਕਹਿੰਦਾ ਵੀ ਭਾਜੀ ਦੇ ਚਪੇੜ ਮਾਰ ਕੇ ਕੜਲ ਪਾ ਦੂੰਗਾ ਬੋਟਾ ਨੀ ਬੋਲਦਾ ਤੂੰ ਬਾਹਰ ਵੇਖੋ ਕਿੰਨਾ ਹਨੇਰਾ ਹੋ ਗਿਆ ਹੈ ਹੁਣ ਚੱਲੇ ਆ ਡੈਡੀਆਂ ਦੀ ਰੋਟੀ ਰੋਟੀ ਜਿਹੜੀ ਬਣਾ ਜਾਏਗੀ ਉਹਨਾਂ ਨੇ ਖਾਲੀ ਹੋਣੀ ਆ ਤੇ ਹੁਣ ਚੱਲੇ ਆ ਵਾਪਸੀ। ਹੋ ਗਈ ਬਾਏ ਬਾਏ ਟਾਟਾ ਗਾਣਾ ਲੱਗ ਗਿਆ ਗਾਣਾ ਬਾਏ ਬਾਏ ਵਾਪਸੀ ਘਰ ਨੂੰ ਪਹੁੰਚ ਗਏ ਆਪਾਂ ਘਰੇ ਹੁਣ ਕੀ ਆ ਕਿੱਥੇ ਫਰਿੱਜ ਉੱਥੇ ਫਰਿੱਜ ਚ ਕਹਿੰਦਾ ਗੱਡੀ ਚ ਸੌਂਗੀ ਡੂ ਸੌਂਗੀ ਉੱਠ ਖਲੋਤਾ ਸ਼ੇਰ ਦਵਾਈ ਨਹੀਂ ਖਾਂਦੀ ਬਾਕੀ ਮੈਂ ਇੱਕ ਚੀਜ਼ ਵੇਖੀ ਆ ਵੀ ਮੈਂ ਚਲੋ ਬੋਲਦਾ ਨੀ ਮੇਰੀ ਆਦਤ ਮੈਂ ਨਹੀਂ ਯਾਰ ਬੋਲਦਾ ਬੋਲਦਾ ਕਿਸੇ ਨਾਲ ਵੀ ਜੇ ਕੋਈ ਮੈਨੂੰ ਮਾੜੀ ਚੰਗੀ ਰੋਡ ਤੇ ਵੀ ਕਿਹਾ ਜਾਂਦਾ ਜਾਂ ਕਿੱਦਾਂ ਕੋਈ ਮਤਲਬ ਔਖਾ ਹੋ ਜਾਂਦਾ ਜੇ ਲੰਘਦਾ ਮੈਂ ਹੀ ਮੇਰੀ ਆਦਤ ਵਾ ਮੰਮੀ ਡੈਡੀ ਇਹੋ ਗੱਲ ਕਹਿੰਦੇ ਨਹੀਂ ਤੂੰ ਹੱਥ ਜੋੜ ਕੇ ਲੰਘ ਜਾਣਾ ਨਿਮਰਤਾ ਦੇ ਨਾਲ ਕੋਈ ਗੱਲ ਨਹੀਂ ਜੇ ਕੋਈ ਮਾੜਾ ਚੰਗਾ ਬੋਲੇਗਾ ਜਿੱਦਾਂ ਵੀ ਪਰ ਇੱਕ ਚੀਜ਼ ਮੈਂ ਵੇਖੀ ਆ ਵੀ ਉਹ ਚੀਜ਼ ਦਾ ਨਾ ਫਾਇਦਾ ਚੁੱਕਦੇ ਆ ਜਿਹੜੇ ਗਾਣੀਓ ਫਿਰ ਇਹ ਕਠੋ ਕੇ ਰਹਿੰਦੇ ਨਾ ਉਹਨਾਂ ਨਾਲ ਮਤਲਬ ਫਿਰ ਬੜੀ ਜੀਜੀ ਲੋਕ ਕਰਦੇ ਅਤੇ ਮੇਰੀ ਨਿਮਰਤਾ ਦੇ ਲੋਕ ਇਹ ਵੀ ਫਾਇਦਾ ਚੁੱਕ ਜਾਂਦੇ ਆ ਇਹ ਗੱਲ ਹੈਗੀ ਮੈਂ ਬੋਲਦਾ ਨਹੀਂ ਮੈਂ ਕਹਿੰਦਾ ਵੀ ਨਹੀਂ ਛੱਠਾ ਯਾਰ ਨਾ ਆਪਾਂ ਕਦੇ ਬਹੁਤੇ ਯਾਰ ਬਣਾਏ ਨਾ ਮੈਂ ਯਾਰਾਂ 'ਚ ਖਲੋਤਾ ਜੀ ਕਦੀ ਤੁਸੀਂ ਮੇਰੇ ਵੱਲੋਂ ਵਲੋਗ ਦੇਖਦੇ ਜੀ ਵੱਧ ਤੋਂ ਵੱਧ ਵਿੱਕੀ ਆ ਜਾਂ ਮੇਰਾ ਆ ਮਤਲਬ ਦੋਸਤਾਂ ਰੇਸ਼ਮ ਆ ਮੈਂ ਕੋਈ ਬਹੁਤੇ ਦੋਸਤਾਂ ਨਾਲ ਖਲੋਂਦਾ ਨਹੀਂ ਜਾਂ ਮੇਰਾ ਭਰਾ ਗੋਪੀ ਆ ਉਹ ਗੱਲ ਵੱਖਰੀ ਚਲੋ ਨਹੀਂ ਬੋਲਦਾ ਕੋਈ ਗੱਲ ਨਹੀਂ ਐਵੇਂ ਪਰ ਅੱਜ ਵੀ ਮੇਰੇ 'ਤੇ ਮਤਲਬ ਮੈਨੂੰ ਦੁੱਖ ਹੋਵੇ ਤਾਂ ਉਹ ਆਉਂਦਾ ਵਾ ਮਤਲਬ ਮੈਨੂੰ ਫੋਨ ਕਰਦਾ ਉਸੇ ਟਾਈਮ ਇੱਦਾਂ ਦੀ ਕੋਈ ਚੱਕਰ ਨਹੀਂ ਮੇਰੀ ਗੱਲ ਹੁੰਦੀ ਡੇਲੀ ਉਹਦੇ ਨਾਲ ਮੈਂ ਮਤਲਬ ਉਹ ਮੇਰਾ ਦੁੱਖ ਸੁੱਖ ਪੁੱਛਦਾ ਹਾਲ ਚਾਲ ਪੁੱਛਦਾ ਮੈਂ ਉਹਦਾ ਪੁੱਛਦਾ ਹਾਂ ਉਹ ਗੱਲ ਵੱਖਰੀ ਆਪਣਾ ਮੇਲ ਮਿਲਾਪ ਨਹੀਂ ਹੁੰਦਾ ਮਹਾਰਾਜ ਮੇਰੇ ਰੱਖੇ ਚਲੋ ਹੋਊਗਾ ਜ਼ਿੰਦਗੀ ਵਿੱਚ ਕਹਿੰਦੇ ਨਹੀਂ ਹੁੰਦੇ ਨੌਵਾਂ ਨਾਲੋਂ ਮਾਸ ਨਹੀਂ ਅੱਡ ਹੁੰਦਾ ਪਰ ਕਦੀ ਨਾ ਕਦੀ ਕਰਾਂਗੇ ਬੰਦਾ ਤਾਂ ਚੰਗਾ ਮੈਂ ਗੱਲਬਾਤ ਕਰਦਾ ਉਹਦੇ ਨਾਲ ਜਾਂ ਉਹ ਮੇਰਾ ਮਤਲਬ ਦੁੱਖ ਸੁੱਖ ਦਾ ਸਹਾਈ ਹੁੰਦਾ ਹੈ ਜਦੋਂ ਮੈਂ ਮਤਲਬ ਕਿਤੇ ਜਾਣਾ ਜੰਮੂ ਹੁਣ ਜੰਮੂ ਜਾਣਾ ਸੀ ਮੈਨੂੰ ਗੋਪੀ ਦਾ ਫੋਨ ਆਇਆ ਕਹਿੰਦਾ ਆਪਣਾ ਧਿਆਨ ਨਾਲ ਜਾਣਾ ਮੇਰਾ ਵੀਰ ਇੱਦਾਂ ਦਾ ਕਰਕੇ ਮੈਨੂੰ ਉਹਨੇ ਕਿਹਾ ਮੈਂ ਨਹੀਂ ਕੋਈ ਗੱਲ ਉਹਨੇ ਮੈਨੂੰ ਕੁਝ ਗੱਲਾਂ ਕੋਈ ਜੰਮੂ ਰਹਿ ਕੇ ਆਇਆ ਉਹਨੇ ਮੈਨੂੰ ਕੁਝ ਗੱਲਾਂ ਸਮਝਾਈਆਂ ਉੱਥੇ ਆਹ ਚੀਜ਼ ਇੱਦਾਂ ਕਰਨੀ ਆ ਇੱਦਾਂ ਕਰਨੀ ਆ ਰਾਤ ਨਹੀਂ ਘੁੰਮਣਾ ਹੈਗਾ ਵੀ ਉੱਥੇ ਫੌਜ ਲੱਗੀ ਹੁੰਦੀ ਇੱਦਾਂ ਦਾ ਮੈਨੂੰ ਬੜੀਆਂ ਗੱਲਾਂ ਬਾਤਾਂ ਸਮਝਾਈਆਂ ਮੈਂ ਕਿਹਾ ਚਲੋ ਸਹੀ ਹੈ ਮੈਂ ਵੈਸੇ ਮਾਹੌਲ ਵੀ ਬਹੁਤ ਵਧੀਆ ਹੈ ਉੱਥੇ
ਤੁਸੀਂ ਜਾ ਸਕਦੇ ਘੁੰਮਣ ਵਾਸਤੇ ਉੱਥੇ। ਬਾਕੀ ਮੈਨੂੰ ਗੋਪੀ ਨੇ ਤਾਂ ਕਿਹਾ ਸੀ ਜਿਹੜਾ ਰਾਤ ਨਹੀਂ ਘੁੰਮਣਾ, ਪਰ ਮਤੇ ਫੌਜੀਆਂ ਨੇ ਇੱਕ ਦੋ ਜਣਿਆਂ ਨੇ ਪੁੱਛਿਆ ਵੀ ਆਪਾਂ ਘੁੰਮ ਸਕਦੇ, ਕਹਿੰਦਾ ਮੁਸ਼ਕਿਲ ਕੋਈ ਨਹੀਂ ਆਪਣਾ ਤੁਹਾਡਾ, ਅਸੀਂ ਤੁਹਾਡੇ ਵਾਸਤੇ ਡਿਊਟੀ ਦੇਣ ਡੇ ਇੱਧਰ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਵੀ ਇੱਦਾਂ ਵਲੋਗ ਵਧੀਆ ਲੱਗਾ ਆ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਵੀ, ਅਤੇ ਜਿਹੜੇ ਨਵੇਂ ਨੇ ਆਏ ਵਲੋਗ ਦੇਖਣ ਵਾਸਤੇ ਤਾਂ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨਾ ਨਵੀਂ ਵੀਡੀਓ ਦੇ ਨਾਲ, ਤਾਂ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।